अस्सलाम वालेकुम नाजरीन, मैं मुमताज़ अहमद तुहानू खिदमत विच एक दफा फिर हाजिर। असां इस वक्त मौजूद हाँ जी लंडन विच, और माड़े नाल एक बड़ी अहम शख्सियत के जिन्हें कि तुसां पहले भी सुनिया सी, उन्होंने मैसेजेस वगैरह और इन्होंने वैबसाइट पर भी और फेसबुक पर तुसां काफ़ी के कोरोना वायरस ने वाले नाल इन्हें एक इलाज दरियाफ्त किया है कि जड़ा जिसने विच इस्तेमाल करने न दवाई इंसना मक्की ने इस्तेमाल की है और वो इतनी ज़्यादा करामत साबित हुई है कि काफ़ी सारे मरीज इन्हों को ठीक होए नो। और बाकी मजीद इन्फॉर्मेशन इन्हों को पूछने हैं कि किस तरह इन्हें बनाने नो और दवाई तैयार किस तरह करने और उस तरह जड़ा तरीका इस्तेमाल है वो किस तरह है। तो जी अस्सलाम वालेकुम डॉक्टर साहब, यह है कि तुसा फुटबॉल लिंक ने साढ़े नाजरीन की दसो कि पूरी दुनिया पर साढ़ा चैनल तकिया जाना कि जी कोरोना वायरस ने वाले नाल इलाज दरियाफ्त किया है कि इस बारे असंकी थोड़ी तफसील जरा आगाह कर सो ताकि साढ़े नाजरीन इस तू मुस्तफीद हो सकन। बिस्मिल्लाह रहमान रहीम, अस्सलामु अलैकुम रहमतुल्लाहि व बरकातुहू। मैं ये कोई दवाई बनाई नहीं बल्कि सिर्फ एक तारफ करा रहा। ऐसी दरख्त ने पत्ते दरख्त ना नाम सना मक्की, ये मक्का शरीफ होना सी। नबी पाक सल्लल्लाहु अलैहि वसल्लम ने रहमत नाल ये पूरी दुनिया च दरख्त ज़्यादातर गर्म मुल्कां च होना है। इंडिया पाकिस्तान बंगलादेश बेशुमार इसने दरख्त लगे न, लेकिन लोगों की इसना तारफ ही को नहीं। इसने बारे च नबी पाक सल्लल्लाहु अलैहि वसल्लम फरमाया है, इब्ने माजा ने हदीस पाक है जिसना मफहूम है कि अगर मौत का इलाज होता तो सना मक्की में होता। कलमा जी ने बारे क्या फरमाया कि मौत के अलावा हर बीमारी का इलाज है। इसने बारे च एक्स्ट्रा प्रोटोकॉल देता है कि मौत ना इलाज होना इसने चो बैर। और तुम यकीन करो अल्लाह पाक ने फजलो करम नाल अल्लाह पाक मेरे थ्रू इस हदीस पाक की बिल्कुल साबित किया है कि मेरा वड़ा ब्रदर इन लॉ मेरी वाइफ ना भरा खालिद ना है, उन्होंने सस साहबा की अज तू कोई 10 दिन पहला सह लगे सन। उन्होंने भी फोन किया है कि मायरा की उम्र है कोई 72 साल, तो उन्होंने फोन किया जी कि डॉक्टर साहब मेरी सस साहबा ने हालात बहुत खराब हो गए, बेहोशी ने आलम बिछन और रंग पीला हो गया, सह उन्होंने फिरने को नहीं पे, तो हूँ भी असं सना मक्की दे सकने। मैं जी बिल्कुल दो जदों वो होर कोई चारकार ही नहीं उंज भी वो जा रहे हैं तो ट्राई करो। उन्होंने उस बेहोशी ने आलम उन्होंने मूह कोई अद्धा कप चमचिया नाल पाया वै, उस तू कोई 10 नहीं तो 15 मिनट ने अंदर अंदर उन्होंने फोन किया। उन्हें आखिया जी डॉक्टर साहब मुबारक वै कि माहिर अखा खोल छुड़िया, सह उन्हें बेहतरीन लैना शुरू कर दिता है और होश च आ गए। फिर उन्हें कोई अद्धे पौने घंटे बाद फोन किया है जी कि हूँ माई और आपू टुर के टुलटा च गए। ठीक है, हाँ यह है कि जल्द उन्होंने मैं आख्या ना कि 20 मिनट वास्ते स्टीम भी दियो भाप दियो। पहला मैं तुम्हें कहवे ना तरीका दसना कि इसना यह है कि अद्धा लीटर पानी लवो, उसने विच जी चावलों वाली चम्मच है एक पारक है उन्हें पा दियो, तो उसकी कोई 10 मिनट वास्ते जल्द उबलना शुरू है उसे ढक्कन देकर 10 मिनट इंतजार करो। जी इस ना मक्की ने पत्ते इन्हें कोई चीज नहीं मिलाई गई, सिर्फ दरख्त ने पत्ते। 10 मिनट बाद चाह तैयार है, उसने तुसा सब तू बेहतरीन है कि शरबत बजूरी मिला लवो। जिन्हें बंदियों की गर्मी है पेट च गड़बड़ है ब्लड प्रेशर आई है वो इसने अरके गुलाब भी मिला लवन। अरके गुलाब ने चंद कतरे मिलाने अपने किसी भी मुस्तनाद हकीम को या डॉक्टर को मशवरा लै लवो, डॉक्टर जो अरब ने बारे जानने हो ज्यादा मुनासिब है। अंधाधुंध इस्तेमाल ना करो और इसकी रोजाना इस्तेमाल नहीं करना। अच्छा। सर्दियों में हफ्ते च एक दफा एक कप और गर्मियों च दो हफ्तियों कोई एक कप इस्तेमाल करना है, वह भी जिन्हें बंद आई ब्लड प्रेशर नहीं और जिन्होंने तबीयत जी है एक मत ने पॉइंट ऑफ व्यू ना गर्म तबीयत नहीं वो करना, यह फायदे ने जगह नुकसान भी कर सकनी है। तो मेरा मुदबाना हमदर्दाना मशवरा यह है कि तुसा किसी भी अपने जो हर इलाके हकीम मौजूद हैं जो मुस्तनद हकीम उन्होंने मशवरे इस्तेमाल करो ताकि इसनी नूरानियत कायम रवे और फायदा हो वगरना इसनी मसाले छुरी नहीं तरह जे तुसा वो किसी ना समझ ने था छुरी दो तो अपना हाथ कप लैसी तो समझदार ने था जो उसी तो फायदा हो सी। इस वास्ते इसकी आम चाह ना समझा जाए, ये दोस्त भी बहुत है लेकिन अगर इस्तेमाल गलत होया तो दुश्मन भी है। हाँ
फिर खास तौर पर जिन्हें हैपेटाइटिस सी है, जिन्हें जिगर दी बीमारियां वह भी इस्तेमाल न कर। मैं इन्हें बारे पूरी एक किताब लिखी है, लेकिन बेहतर है कि अजकल तुस इंटरनेट पर जाओ, उत्थे रिसर्च करो, यूट्यूब पर लिखो, इसकी इंग्लिश आने सेना लीव्स, SENNA सेना लीव्स, उर्दू च अरबी च आने सना मक्की। तुस यूट्यूब लिखो, इसने गूगल च लिखो, बिल्कुल इसने सारे उर्दू च लिखो तो भी आ जासी इसने के तरीकाकार है। इस वासी सारे तरीकाकार जानने तो बाद करो, मैं फीस भी लीला कर रहा, इंसानियत की खिदमत वैसे कर रहा, कोई कारोबार ना कर रहा, इतने पूरे इंग्लैंड मैं मुफ्त दे रहा लोगों की। सही। मैं इतने 20 जगह बनाई हैं जिते यार लोगों की मैं खुद पहुंचाई है, अद्धा अद्धा किलो। तुसा ने रेडिंग जी मैं वो चौधरी नसीम है असाने मीरपुर ना, अच्छा, मैं उसकी अद्धा किलो देती है इतों लैके गया है, तो मैं क्या उतने लोगों की मुफ्त दो। सही। और दसो भाई बरतानिया जिते यूके च केड़े केड़े टाउनां विच अवेलेबल है? हाई वेलकम। ठीक। सलाओ असाने इतने लंदन च वाल्थम स्टोर, लेटन, लेटन स्टोन, इतना एडमिंटन, फिर मेरा इधर घर है चिकवेल आले पास, उत्थे करूँ मैं दे रहा, मैं ना भी होव मेरे बच्चे फोन करने बताया मैं दे छोड़ो, हिलफोर्ड बिच, ईस्ट एम बिच, फिर सेवन सिस्टर्स, इधर एक और जगह है, फिर ब्रेडफोर्ड विच, चलो सही है, अच्छा काफी इन जगह में अवेलेबल है। ब्लैकबर्न ठीक अवेलेबल तो है, और भी बेशमार जगह पर है, लेकिन मैं मुख दे रहा इन जगह पर। सही। और कुछ लोग कौन जेडे शिफाई आप होए तो वो अपने को खरीद का है तो वो दे रहे जा भी सकनी है। बिल्कुल। देखो ये कोई पंसारियां को लाभ जानी है आइया जे ए डब्बा तुसों के दिसना उसी पिया जी जी ए लिखे आ वैसना मक्की आलमगीर वाले नाम है ए डब्बे और थोड़ा कॉल करके करो ए डब्बे था पूरे ब्रिटेन विच का पाकिस्तान विच भी लभने उसन ए इत्थे कोई 2 पौंड ना डब्बा लभ जाना है पाकिस्तान विच मेरे ख्याल 100 रुपए ना लभ जाना उसी ते इसने च जिहड़ी वो दवाई है ये 10-12 बंदियां वासी काफी है यानी ये जिहड़ी सना मक्की है ठीक है ते मैं अर्ज़ कीती है ये मैं कोई दवाई बनाई नहीं ये खाली इंट्रोड्यूस कीती है लोग इसकी भुल गए सन नबी पाक सल्लल्लाहु अलैहि वसल्लम 1400 साल पहले दस के गए और आप सल्लल्लाहु अलैहि वसल्लम सुहाबा रज़वान अलजमैन की ताकीदन पुछने सन के तुसा इस्तेमाल कीती है सना मक्की हज़रत अबू बकर सदीक रज़ी अल्लाह तआला ने जेहड़े बीवी सन उन्होंने कोलों नबी पाक सल्लल्लाहु अलैहि वसल्लम पुछया कि तुसा असाल यानी लूज मोशन वास्ते क्या चीज़ इस्तेमाल कर रहे हो उन्होंने आख्या मैं शबरम इस्तेमाल कर रही हूँ आप सल्लल्लाहु अलैहि वसल्लम फरमाया वो सख्त गर्म है सना मक्की इस्तेमाल करो फिर वो फरमाने ने कहा मैं उस तो बाद हमेशा सना मक्की इस्तेमाल कर रही है इसका मतलब यह होया सुहाबा ने अंदर इसनी रूटीन सी तुसा अज भी देखो हूँ तो मेडिसन बहुत ज़्यादा तरक्की कर गई है लेकिन बीमारियाँ उस तो भी ज़्यादा बढ़ गई हैं अज तू 50-60 साल पिछले ले जाओ जिला सने अबाओ अजदाद सन वो घर च यह सारिया सारिया चीज़ा इस्तेमाल करके तो कदे उन्होंने डॉक्टर ने मूँह नहीं तकिया एक गल होनी सी कि नहीं बिल्कुल सही वो ये नहीं कि उन्होंने बीमारियां है सन तो डॉक्टर को नहीं सन जाने या वह डॉक्टरों को जाने नफरत करने सन उन्होंने बीमारियां है ही नहीं सन 100-100 साल ने बावे चंगे पले तगड़े टुरने सन हूँ इतने एक असाने मीरपुर ने राजा अला दिता साहब उन्होंने उम्र कोई 72 साल है सही। मैं उन्होंने इंटरव्यू किया उन्होंने आख्या जी कि मैं सिर्फ कलवंजी तो कलवंजी ने तेल इस्तेमाल करना अज तू कोई 12 साल पहले जिला उन्होंने 60 साल उम्र से उन्होंने आख्या मेरे सारे दंद हलने शुरू हो गए डेंटिस्ट को गया उन्होंने आख्या जी कि सारे दंद कटाने पे कोई इलाज नहीं मैं कुसा बंदे दस्या भाई तुसा कलवंजी ना तेल 4 टेबल स्पून ये रोजाना सुबह 1 लीटर पानी उबाल के उसने पा के उसने फिर शहद मिलाओ तो उसकी पीना शुरू करो उन्होंने आख्या जी कि 12 साल हो गए मैं इस्तेमाल कर रहा मेरे हलने दंद ठीक हो गए हूँ बिल्कुल एक मामूली दंद नहीं आ रहा यानी महीने ने अंदर अंदर दंद सैट हो गए यानी हूँ दंदा च पीप पई है ऑलरेडी 60 साल ने बजुर्ग 72 साल उम्र हो गई आने के मैं बिल्कुल मामूली भी दंदा नहीं कोई तकलीफ नहीं तो कोई चीज़ मर्जी सख्त तो खा कोई प्रॉब्लम कोई एक चीज़ ना उन्होंने ब्लड प्रेशर है ना कोलेस्ट्रोल है ना शुगर है जिड़ियाँ अज कल ने जमाने दियाँ ये गिफ्ट है हर बंदे की 40 साल तो बाद और यह दस रहे हैं कि मैं अपने पुत्र पुत्रीए जेड़े 20-20 साल ने 30 साल ने 40 साल ने उन्होंने यहाँ एक हथे ना लिया बह पकड़ना ना तो आने ताया तुसा तो लोहे ने शिकंजा पा छुड़िया वै तो ये हूँ तुसा देखो अगर 72 साल ने बंदे हर्बल इलाज नाल इतने मजबूत हैं वो जिंदा मिसाल हैं तो मैं ये दसो कि किस तरह तुसा भी किधरे उन्होंने नंबर उन्होंने देसा
ਉਹਨਾਂ ਨਾਲ ਤੁਸੀਂ ਇੰਟਰਵਿਊ ਕਰੇ, ਉਸ ਨਾਲ ਇਨਸਾਨੀਅਤ ਕੀ ਬੜਾ ਫਾਇਦਾ ਹੋ ਸੀ। ਬਿਲਕੁਲ ਇਹ ਸਾਰਾ ਮਕਸਦ ਹੈ, ਇੱਕ ਜ਼ਿੰਦਾ ਮਿਸਾਲ ਜਿਹੜਾ ਸਾਹਮਣੇ ਆਉਣੀ ਹੈ ਨਾ, ਉਹਲਾ ਤੁਸਾਂ ਨਾਲ ਹੌਸਲਾ ਹੋਰ ਵੱਧ ਜਾਣਾ। ਔਰ ਬਲਕਿ ਜਿਸ ਦਿਨ ਉਹਨਾਂ ਮੀਂਹ ਦੱਸਿਆ ਵਾ, ਮੈਂ ਮੀਂਹ ਅਫਾਦੀਅਤ ਮਾਲੂਮ ਹੋਣੇ ਨੇ ਬਾਵਜੂਦ ਮੈਂ ਇਸਤੇਮਾਲ ਕੌਣ ਸਾ ਕਰਨਾ, ਕਿਉਂਕਿ ਉਹ ਜਿਹੜਾ ਹੈ ਕਲਵੰਜੀ ਦਾ ਤੇਲ ਹੈ, ਇਸ ਦਾ ਜ਼ਾਇਕਾ ਬੜਾ ਖਰਾਬ ਹੈ। ਬਿਲਕੁਲ ਠੀਕ ਹੈ। ਬਿਲਕੁਲ ਮੈਂ ਫ੍ਰੀ ਦੇ ਰਿਹਾ, ਨਾ ਮਸ਼ਵਰੇ ਨੇ ਪੈਸੇ ਨੇ, ਨਾ ਤਸ਼ਖੀਸ ਨੇ ਪੈਸੇ ਨੇ, ਔਰ ਨਾ ਹੀ ਦਵਾਈ ਨੇ। ਮੈਂ ਤਾਂ ਸਿਰਫ ਇਹ ਮੇਰਾ ਸ਼ੌਕ ਹੈ ਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਇੱਕ ਮੁਰਦਾ ਸੁਨਤ ਜ਼ਿੰਦਾ ਹੋ ਜਾਵੇ, ਔਰ ਅਲਹਮਦੁਲਿਲਾਹ ਇਸ ਵਕਤ ਕਰੋੜਾਂ ਲੋਕਾਂ ਕੀ ਪਤਾ ਲੱਗ ਗਿਆ ਕਿ ਸਨਾ ਮੱਕੀ ਕਿਆ ਚੀਜ਼ ਹੈ। ਮੇਰੇ ਵਾਸਤੇ ਬਾਈ ਸੇ ਫਖਰ ਹੈ ਤਾਂ ਮੈਂ ਇਹ ਸਮਝੋ ਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਦਵਾਈ ਨਾਲ ਕੋਆਰਡੀਨੇਟਰ ਹਾਂ। ਠੀਕ ਹੈ, ਇਹ ਦਵਾਈ ਇਹ ਸੁਨਤ ਜ਼ਿੰਦਾ ਹੋ ਜਾਣੀ ਹੈ ਤਾਂ ਮੇਰੇ ਵਾਸਤੇ ਇੱਕ ਇੰਤਹਾਈ ਅਜ਼ੀਮ ਸਾਦਤ ਹੈ, ਔਰ ਇਨਸਾਨੀਅਤ ਕੇ ਫਾਇਦਾ ਪਹੁੰਚ ਜਾਣਾ ਇਹ ਵੀ ਮੇਰੇ ਵਾਸਤੇ ਇੱਕ ਸਾਦਤ ਹੈ। ਔਰ ਇਸ ਨਾਲ ਇਹ ਦੱਸੋ ਡਾਕਟਰ ਸਾਹਿਬ ਕਿ ਤਰੀਕਾ ਇਸਤੇਮਾਲ ਕਿਆ ਹੋਇਆ ਸੋ ਕਾਹਵਾ ਬਣਾਉਣੇ ਹੋਏ ਇਸ ਨਾਲ ਜਿਸਨੇ। ਹਾਂਜੀ, ਉਸ ਤੋਂ ਬਾਅਦ ਇਸਨੇ ਉਸ 'ਚ ਸ਼ੂਗਰ ਬਾਈ ਜਾਏ, ਆਮ ਚੀਨੀ ਜਿਹੜੀ ਬਾਣੀ ਉਹ ਬਾਹਰ ਨਹੀਂ। ਮੈਂ ਇਹ ਰਿਕਮੈਂਡ ਕਰਨਾ ਕਿ ਤੁਸੀਂ ਵਾਈਟ ਸ਼ੂਗਰ ਨਾ ਪਾਓ, ਵਾਈਟ ਚੀਨੀ ਨਹੀਂ ਹੋਣੀ ਚੀਨੀ, ਬਾਕੀ ਗੁੜ ਪਾ ਲਓ, ਸ਼ੱਕਰ ਪਾ ਲਓ, ਲੇਕਿਨ ਸਭ ਤੋਂ ਬਿਹਤਰੀਨ ਹੈ ਬਜ਼ੂਰੀ ਪਾਓ, ਸ਼ਰਬਤ ਏ ਬਜ਼ੂਰੀ ਪਾਕਿਸਤਾਨ 'ਚ ਬੇਪਨਾ ਮਿਲ ਰਿਹਾ। ਅੱਛਾ, ਮਿਲੀ ਜਾਣਾ। ਹਾਂਜੀ, ਔਰ ਅੱਗੇ ਮੈਂ ਬਾਇਆ ਕਿ ਇਸਨੇ 'ਚ ਤੁਸੀਂ ਅਰਕੇ ਗੁਲਾਬ ਨੇ ਚੰਦ ਕਤਰੇ ਪਾ ਲਓ, ਜਦੋਂ ਗਰਮੀਆਂ ਹੋਣ ਉਦੋਂ ਬੇਸ਼ੱਕ ਅੱਧੀ ਟੀ ਸਪੂਨ ਪਾ ਲਵੋ। ਜੇ ਬੰਦੇ ਕੀ ਬਲੱਡ ਪ੍ਰੈਸ਼ਰ ਆਈ ਹੈ, ਉਸਨੇ ਜਿਗਰ ਨੇ ਔਰ ਦੂਸਰੇ ਅਮਰਾਜ਼ ਹਨ, ਮੇਰੇ ਜਿਹਦੇ ਨੇ, ਲੇਕਿਨ ਹੈਪੇਟਾਈਟਿਸ ਸੀ ਵਾਲੇ ਔਰ ਜਿਗਰ ਵਾਲੇ ਜਿਹੜੇ ਨੇ ਉਹ ਮੇਰੇ ਨਾਲ ਰਾਬਤਾ ਕਰਨ, ਤੁਸੀਂ ਮੇਰਾ ਨੰਬਰ ਵਾਇਰਲ ਕਰ ਦਿਏ ਤਾਂ ਉਹ ਮੈਂ ਮੁਫਤ ਇਲਾਜ ਕਰਨਾ ਵਾਂ। ਇਸ ਤਰ੍ਹਾਂ ਸਨਾ ਮੱਕੀ ਨਜ਼ਰੀਆ, ਲੇਕਿਨ ਇੱਕ ਖਾਸ ਤਰੀਕੇ ਨਾਲ ਹੈਪੇਟਾਈਟਿਸ ਸੀ ਵੀ ਔਰ ਜਿਗਰ ਨੇ ਔਰ ਵੀ ਬੇਸ਼ਮਾਰ ਜਿਹੜੇ, ਯਾਨੀ ਲਿਵਰ ਫੇਲ ਹੋਇਆ ਹੈ, ਗੁਰਦੇ ਨੀ ਪੱਥਰੀ ਜਿਹੜਾ ਹੈ, ਗਾਲ ਬਲੈਡਰ ਪਿੱਤਾ, ਪਿੱਤੇ ਨੀ ਪੱਥਰੀ, ਅਲਹਮਦੁਲਿਲਾ 12 ਘੰਟੇ ਦੇ ਅੰਦਰ ਬਾਹਰ ਹੋਣੀ ਹੈ। ਤਾਂ ਇਸ ਤਰ੍ਹਾਂ ਹੋਰ ਬੇਸ਼ੁਮਾਰ ਅਮਰਾਜ਼ ਹਨ, ਉਹ ਲੋਕ ਤੁਸਾਂ ਨਾਲ ਵੀ ਰਾਬਤਾ ਕਰਨ ਤਾਂ ਤੁਸੀਂ ਵੀ ਫੋਰਵਰਡ ਕਰ ਦੇ, ਲੇਕਿਨ ਹੁਣ ਮਸਲਾ ਇਹ ਹੈ ਕਿ ਕਿਉਂਕਿ ਮੇਰੇ ਨਾਲ ਹੁਣ ਹਜ਼ਾਰਾਂ ਲੋਕ ਰਾਬਤਾ ਕਰ ਰਹੇ ਨੇ, ਤਾਂ ਮੈਂ ਅੱਗੇ ਬੰਦੇ ਰੱਖ ਲੈਣ ਜਿਹੜੇ ਉਹਨਾਂ ਕੀ ਕੈਟਾਗਰੀ ਕਰ ਸਕਣ ਕਿ ਇਹ ਫਲਾਣਾ ਮਰਜ਼ਾ, ਫਲਾਣਾ ਮਰਜ਼ਾ, ਫਲਾਣਾ ਮਰਜ਼ਾ, ਫਿਰ ਅਸਾਂ ਉਹਨਾਂ ਕੀ ਇਸ ਤਰ੍ਹਾਂ ਉਹਨਾਂ ਕੀ ਤਜਵੀਜ਼ ਦੇ ਛੁੱਟ ਸਾਂ, ਜਾਂ ਮੈਂ ਇੰਟਰਨੈਟ ਪਰ ਆਪਣੀ ਇੱਕ ਵੈਬਸਾਈਟ ਬਣਾ ਰਿਹਾ ਜਿੱਥੇ ਜਾ ਕੇ ਜਿਸ ਬੰਦੇ ਕੀ ਜਿਹੜਾ ਮਰਜ਼ ਹੈ ਉਸ ਦੇ ਮੁਤਾਬਕ ਜਾ ਕੇ ਹਦਾਇਤ ਉੱਥੋਂ ਲਵੇ ਅਤੇ ਇਸਤੇਮਾਲ ਕਰ ਲਵੇ। ਮੇਰੇ ਦਿਲ 'ਚ ਇਹ ਜਜ਼ਬਾ ਆਇਆ ਕਿ ਇਨਸਾਨੀਅਤ ਨਹੀਂ ਫਲਾਹ ਵਸਤੀ, ਹੁਣ ਮੈਂ ਖੁਦ ਕਦਮ ਉਠਾਉਣਾ ਚਾਹੀਦਾ। ਇਤਫਾਕ ਨਾਲ ਉਹਨਾਂ ਦਿਨਾਂ 'ਚ ਹੀ ਮੈਂ ਸਨਾ ਮੱਕੀ ਨੇ ਬਾਰੇ 'ਚ ਅਦੀਸ ਪਾਕ ਮਿਲ ਗਈ, ਮੈਂ ਇਸਨੇ ਪਰ ਕੰਮ ਸ਼ੁਰੂ ਕੀਤਾ ਤਾਂ ਅਸਾਂ ਨੇ ਬੋਝਦਾਦ ਹਕੀਮ ਸਨ, ਲੇਕਿਨ ਉਹ ਫੀਸ ਬਿੱਲੀਲਾ ਹਕੀਮ ਸਨ, ਕਦੇ ਕਿਸੇ ਕੋਲ ਕੁਝ ਲੈਣ ਦੇਣੇ ਸਨ, ਕਦੇ ਮੁਫ਼ਤ ਦੇਣੇ ਸਨ। ਮੇਰੀ ਵਾਲਦਾ ਵੀ, ਮੇਰੇ ਵਾਲਦ ਸਾਹਿਬ ਵੀ, ਮੇਰੇ ਨਾਨਾ ਦਾਦਾ ਸਭ, ਉਹਨਾਂ ਤੋਂ ਵਡੇਰਿਆਂ ਨਾਲ ਵੀ ਪਤਾ ਕੁਝ, ਲੇਕਿਨ ਉਹ ਵੀ ਲਾਜ਼ਮੀ ਇਸ ਸਿਲਸਿਲੇ 'ਚੋਂ ਸਨ। ਅਲਹਮਦੁਲਿਲਾ ਮੈਂ ਮੁਖਤਲਿਫ ਅਮਰਾਜ਼ ਪਰ ਇਸ ਕੀ ਦੇਣਾ ਸ਼ੁਰੂ ਕੀਤਾ, ਲੋਕਾਂ ਦੇ ਦਰਦ ਦਾ ਫਾਇਦਾ ਹੋਣਾ ਸ਼ੁਰੂ ਹੋ ਗਿਆ। ਜਿਸ ਵਕਤ ਕਰੋਨਾ ਵਾਇਰਸ ਸਿਰਫ ਚੀਨ ਵਿੱਚ ਸੀ, ਯਾਨੀ ਕਿ ਦਸੰਬਰ 'ਚ, ਮੈਂ ਉਸ ਵਕਤ ਇਹ ਸੋਚ ਲਿਆ ਕਿ ਇਸ ਨਾਲ ਇਲਾਜ ਨਾ ਮੱਕੀ ਜਾਏ। ਮੈਂ 5 ਫਰਵਰੀ ਕੀ ਚੀਨ ਨੇ ਵਜ਼ੀਰ ਆਜ਼ਮ ਕੀ, ਉਸਨੇ ਜਿਹੜਾ ਵਜ਼ੀਰ ਖਾਰਜਾ, ਵਜ਼ੀਰ ਸਿਹਤ, ਫਿਰ ਇਹ ਲੰਡਨ ਵਿੱਚ ਜਿਹੜਾ ਉਹਨਾਂ ਨਾਲ ਅੰਬੈਸੀਡਰ ਹੈ ਉਸਕੀ, UNO ਵਿੱਚ ਹਕੂਮਤਦਾ ਚ ਇਹਨਾਂ ਨੇ 2 ਅੰਬੈਸੀਡਰ, ਉਹਨਾਂ ਕੀ ਮੈਂ ਖਤ ਲਿਖੇ, ਖਤ ਵੀ ਲਿਖੇ, ਈਮੇਲਾਂ ਵੀ ਭੇਜੀਆਂ, ਅੱਜ ਤੱਕ ਉਹਨਾਂ ਜਵਾਬ ਤੱਕ ਨਹੀਂ ਦਿੱਤਾ। ਮੈਂ ਉਹਨਾਂ 'ਚ ਲਿਖਿਆ ਕਿ ਮੈਂ ਵੁਹਾਨ ਵਿੱਚ ਜਾ ਕੇ ਚੀਨ ਵਿੱਚ ਇਲਾਜ ਕਰਨਾ ਚਾਹੁੰਦਾ, ਔਰ ਅਗਰ ਫਲਾਈਟਾਂ ਬੰਦ ਹਨ ਤਾਂ ਮੈਂ ਇੱਥੋਂ ਪਾਕਿਸਤਾਨ ਜਾ ਸਾਂ, ਪਾਕਿਸਤਾਨ ਤੋਂ ਅੱਗੇ ਬਾਈ ਰੋਡ ਮੈਂ ਚੀਨ ਆਉਣੇ ਨੂੰ ਇਜਾਜ਼ਤ ਦਿਓ। ਤਾਂ ਮੈਂ ਉਹਨਾਂ ਕੀ ਦੱਸਿਆ ਕਿ ਮੈਂ ਕਿਉਂ ਆਉਣਾ ਚਾਹੁੰਦਾ ਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਫਰਮਾਇਆ ਕਿ ਜਿਸ ਨੇ ਇੱਕ ਜਾਨ ਬਚਾਈ ਉਸ ਨੇ ਸਾਰੀ ਇਨਸਾਨੀਅਤ ਕੀ ਜਾਨ ਬਚਾਈ, ਤਾਂ ਮੈਂ ਕਿਹਾ ਮੈਂ ਇਸ ਹਦੀਸ ਪਰ ਅਮਲ ਕਰਨਾ ਚਾਹੁੰਦਾ, ਕੋਈ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਆਲੀ ਬ੍ਰਿਟੇਨ ਵਿੱਚ ਕਰੋਨਾ ਨਹੀਂ ਸੀ ਪਹੁੰਚਿਆ, ਤਾਂ ਮੈਂ ਅਲਹਮਦੁਲਿਲਾ ਇੱਕ ਮਣ ਸਨਾ ਮੱਕੀ ਮੰਗਾ ਲਈ ਇੰਟਰਨੈਟ ਤੋਂ, ਉਹ ਲੈਮੀ ਲੱਭੀ 10 ਰੁਪਏ ਨੀ, ਸੋਰੀ 10 ਪਾਉਂਡ ਨੀ ਕਿਲੋ, ਹੁਣ 25 ਪਾਉਂਡ ਨੀ ਵੀ ਅੱਧਾ ਕਿਲੋ ਨੀ ਲੱਭ ਰਹੀ। ਯਾਨੀ ਜਦੋਂ ਨੀ ਮੇਰੀ ਵੀਡੀਓ ਵਾਇਰਲ ਹੋਈ ਹੈ ਨਾ, ਲੋਕਾਂ ਦੜਾ ਦੜ ਆਰਡਰ ਕੀਤੀ ਹੈ, ਜਿਸਨੀ ਵਜ੍ਹਾ ਤੋਂ ਇੰਟਰਨੈਟ ਤੋਂ ਬੇਚਮਾਰ ਸਾਈਟਾਂ ਤੋਂ ਮੁੱਕ ਗਈ ਹੈ, ਬੜੇ ਬੜੇ ਜਿਹੜੇ ਸਟੋਰ ਵੇਚ ਰਹੇ ਸਨ ਉਹਨਾਂ ਕੋਲੋਂ ਮੁੱਕ ਗਈ ਹੈ, ਔਰ ਕੀਮਤਾਂ ਵੀ ਆਈ ਹੋ ਗਈਆਂ ਬਿਲਕੁਲ। ਅੱਛਾ, ਤੇ ਹੁਣ ਵੀ ਮੈਂ ਜਿਹੜੇ ਜਿਹੜੇ ਨਾਲ ਸੁਣਨੇ ਵਾਲੇ ਬੰਦੇ ਨੂੰ ਕਿ ਮੈਂ ਅਰਜ਼ ਕਰਸਾਂ ਕਿ ਅਗਰ ਇੰਗਲੈਂਡ 'ਚ ਹਨ ਤਾਂ ਫੋਰਨ ਆਰਡਰ ਕਰ ਦੇਣ ਇੰਟਰਨੈਟ ਸਾਈਟਾਂ ਤੋਂ, ਹੋਰ ਬਹੁਤ ਜ਼ਿਆਦਾ ਆਰਡਰ ਕਰਨੇ ਦੀ ਲੋੜ ਨਹੀਂ, ਥੋੜ੍ਹੀ ਥੋੜ੍ਹੀ ਕਰੋ ਤਾਂ ਕਿ ਹੋਰਾਂ ਲੋਕਾਂ ਦੇ ਵੀ ਕੰਮ ਆਵੇ, ਤਾਂ ਪਾਕਿਸਤਾਨ 'ਚ ਪੰਸਾਰੀਆਂ ਕੋਲੋਂ ਲੱਭ ਜਾਣੀ ਹੈ। ਤਾਂ ਮੈਂ ਉਹ ਅਰਜ਼ ਕਰ ਰਿਹਾ ਸਾਂ, ਮੈਂ ਮੰਗਾ ਕੇ ਇਸ ਤਰ੍ਹਾਂ ਇੱਥੇ ਸਿਲੰਡਰ ਆਉਂਦੇ ਵੱਡੇ ਵੱਡੇ ਜਿਨ੍ਹਾਂ 'ਚ 6-6 ਲੀਟਰ ਪੈ ਸਕਣਾ ਸੀ, ਮੈਂ ਕਾਹਵਾ ਬਣਾ ਕੇ ਪ੍ਰੀਕੋਸ਼ਨਸ ਲਿਖੀਆਂ ਲੋਕਾਂ ਕੀ ਦਿੱਤੀਆਂ। ਮੈਂ ਕਿਹਾ ਜੀ ਕਿ ਹਫ਼ਤੇ 'ਚ ਸਿਰਫ ਇੱਕ ਕੱਪ ਪੀਣਾ, ਜੋ ਕਿ ਸਰਦੀਆਂ ਸਨ,
ਤੇ ਹੁਣ ਵੀ ਮੈਂ ਗਲਾਣਾ ਕਿ ਜਿਹੜਾ ਬੰਦਾ ਇਸ ਨਾਲ ਇੱਕ ਕੱਪ ਹਫ਼ਤੇ 'ਚ ਪੀ ਲਵੇ ਤੇ ਨਾਲ ਸਟੀਮ ਲੈ ਲਵੇ ਉਹ ਨਾ ਸਿਰਫ ਕਰੋਨਾ ਤੋਂ ਅਗਰ ਨਹੀਂ ਵੀ ਕਰੋਨਾ ਹੋਇਆ ਤਾਂ ਵੀ ਉਹ ਤਹਫ਼ੁਜ਼ ਵਿੱਚ ਰਹਿ ਸਨ ਔਰ ਅਗਰ ਕਰੋਨਾ ਹੋਇਆ ਤਾਂ ਵੀ ਮਹਿਫੂਜ਼ ਹੋ ਜਾ ਸਨ ਇਸ ਤੋਂ ਇਲਾਵਾ ਬੇਸ਼ੁਮਾਰ ਹੋਰਾਂ ਬਿਮਾਰੀਆਂ ਤੋਂ ਬਚਾ ਸਨ ਬਸ਼ਰਤੇ ਕਿ ਬਾਕੀ ਜਿਹੜੀਆਂ ਪ੍ਰੋਟੋਕੋਲ ਸਨ ਉਹ ਤੱਕੇ ਜਾਣ ਕਿਉਂਕਿ ਮੈਂ ਆਪਣੀ ਵੈਬਸਾਈਟ ਪਰ ਇਸਨੇ ਬੁੱਕ ਲਿਖੀ ਹੈ ਮੇਰੀ ਵੈਬਸਾਈਟ ਹੈ www.besttutors.co.uk ਇਸ ਨਾਲ ਜਿਹੜਾ ਪਹਿਲਾ ਸਫ਼ਾ ਹੈ ਇਸਨੇ ਪਰ ਥੱਲੇ ਤੱਕੋ ਮੇਰੀ ਤਸਵੀਰ ਨੇ ਥੱਲੇ ਰੈੱਡ ਲਾਈਨ ਲਿਖੀ ਹੈ ਸਨਾ ਮੱਕੀ ਬੈਨੀਫਿਟਸ ਐਂਡ ਸਾਈਡ ਇਫੈਕਟਸ ਹੁਣ ਮੈਂ ਉਰਦੂ 'ਚ ਵੀ ਲਿਖ ਸਕਾਂ ਤਾਂ ਕਿ ਜਿਹੜੇ ਬੰਦੇ ਇੰਗਲਿਸ਼ ਨਹੀਂ ਜਾਣੇ ਉਹ ਉਰਦੂ 'ਚ ਇਸਕੇ ਜਾਣ ਸਕਣ ਕਿਉਂਕਿ ਹਾਂਜੀ ਇਹ ਇੰਗਲਿਸ਼ 'ਚ ਹੈ ਕਿਉਂਕਿ ਮੈਂ ਉਸ ਵਕਤ ਇੰਗਲਿਸ਼ ਇੱਥੇ ਹੀ ਅਪਰੇਟ ਕਰ ਰਿਹਾ ਸਾਂ ਹੁਣ ਤਾਂ ਵਾਇਰਲ ਹੋ ਗਿਆ ਤਾਂ ਪਾਕਿਸਤਾਨ ਤੋਂ ਲੋਕ ਰਾਬਤਾ ਕਰ ਰਹੇ ਨੇ ਬਲਕਿ ਪੂਰੀ ਦੁਨੀਆ ਤੋਂ ਰਾਬਤਾ ਕਰ ਰਹੇ ਨੇ ਤਾਂ ਹੁਣ ਜ਼ਾਹਿਰ ਹੈ ਕਿ ਮੈਂ ਹਰ ਲੈਂਗੁਏਜ ਇਸ ਤਰ੍ਹਾਂ ਕਰ ਸਕਣਾ ਲੇਕਿਨ ਮੈਂ ਇਹ ਕੋਸ਼ਿਸ਼ ਕਰ ਸਾਂ ਕਿ ਉਰਦੂ ਅਤੇ ਇੰਗਲਿਸ਼ 'ਚ ਹੋਵੇ ਤਾਂ ਮੈਂ ਤੁਹਾਨੂੰ ਕਿ ਇੱਕ ਸਾਈਡ ਚੀਜ਼ ਦੱਸ ਦੇਣਾ ਕਿ ਪਾਕਿਸਤਾਨ ਵਿੱਚ ਗਰਮੀਆਂ 'ਚ ਹੈਪਾਟਾਈਟਸ ਸੀ ਬਹੁਤ ਜ਼ਿਆਦਾ ਫੈਲ ਜਾਣਾ ਬੇਸ਼ੁਮਾਰ ਲੋਕ ਮਰ ਜਾਣੇ ਮੈਂ ਤੁਹਾਨੂੰ ਕਿ ਹੈਰਤਨਾਕ ਔਰ ਆਸਾਨ ਤਰੀਨ ਇਲਾਜ ਦੱਸਣਾ ਦੋ ਨਹੀਂ ਤਾਂ ਚਾਰ ਘੰਟੇ 'ਚ ਮਰੀਜ਼ ਠੀਕ ਹੋ ਜਾ ਸੀ ਉਸਨੇ ਨਿਸ਼ਾਨੀ ਹੈ ਕਿ ਅੱਖਾਂ ਪੀਲੀਆਂ ਤੋਂ ਸਫੈਦ ਹੋ ਜਾ ਸਨ ਇਹ ਹੈ ਕਿ ਤੁਸੀਂ 2 ਲੀਟਰ ਪਾਣੀ ਦੇਵੋ ਉਸਨੇ ਵਿੱਚ ਅਸਬੇ ਜ਼ਾਇਕਾ ਸ਼ਰਬਤ ਦੀ ਬਜ਼ੂਰੀ ਮਿਲਾਓ ਤਾਂ ਇੱਕ ਟੇਬਲ ਸਪੂਨ ਨਾ 1 ਟੀ ਸਪੂਨ ਇਹ ਜਿਹੜੀ ਸੋਰੀ ਟੇਬਲ ਸਪੂਨ ਚਾਵਲਾਂ ਵਾਲੀ ਚਮਚ ਜਿਹੜੀ ਭਰ ਕੇ ਭਰ ਕੇ ਗੁਲਾਬ ਮਿਲਾ ਦਿਓ ਲੇਕਿਨ ਇਹ ਯਾਦ ਰੱਖਣਾ ਕਿ ਸਿਰਫ ਹੈਪਾਟਾਈਟਸ ਇਨ ਮਰੀਜ਼ ਵਾਸੀ ਹੈ ਆਮ ਬੰਦਾ ਪੀਸੀ ਤਾਂ ਉਸਦੀ ਸਰਦੀ ਹੋ ਜਾਵੇ ਕਿਉਂਕਿ ਹਰ ਕੇ ਗੁਲਾਬ ਨਹੀਂ ਹਰ ਕੇ ਗੁਲਾਬ ਬਿਲਕੁਲ ਉਹ ਜਿਹੜਾ ਵੈ ਉਹ ਹੈ ਯਾਨੀ ਠੰਡਾ ਵੈ ਠੀਕ ਹੈ ਹਾਂ ਤੁਸੀਂ ਕੀ ਕਰਨਾ ਸਨਾ ਮੱਕੀ ਨਾ ਪਾਊਡਰ ਉਸਨੇ 'ਚ ਅੱਧੀ 30 ਸਪੂਨ ਮਿਲਾ ਦੇਣਾ ਜਾਂ ਅੱਧੀ ਤੂੰ ਥੋੜ੍ਹਾ ਘੱਟ ਹੀ ਪਾਓ ਤਾਂ ਕਿ ਇਸਦੀਆਂ ਬਰਕਤ ਵੀ ਸ਼ਾਮਿਲ ਹੋ ਜਾਣ ਇਹ 2 ਲੀਟਰ ਪਾਣੀ ਉਸ ਬੰਦੇ ਕਿ ਆਖੋ ਕਿ ਜਲਦ ਅਜ ਜਲਦ ਜਿਤਨਾ ਜਲਦੀ ਪੀਸ ਕਰਨਾ ਉਹ ਪੀਏ ਨਾ ਨਾ ਅੱਛਾ ਬਿਲਕੁਲ ਨੋਰਮਲ ਟੈਂਪਰੇਚਰ ਜੀ ਠੰਡਾ ਵੀ ਨਹੀਂ ਹੋਣਾ ਚਾਹੀਦਾ ਠੰਡਾ ਵੀ ਨਹੀਂ ਤਾਂ ਬਸ ਨੋਰਮਲ ਹੋਵੇ ਉਹ ਬੰਦਾ ਪੀਏ ਪੀਣੇ ਤੋਂ ਬਾਅਦ ਉਸਕੀ ਯਾਨੀ ਜਿਤਨਾ ਜਲਦੀ ਖਤਮ ਕਰ ਸਕਣਾ ਉਤਨਾ ਕਰੇ ਪੀਣੇ ਤੋਂ ਬਾਅਦ ਉਸਕੀ ਜਿਹੜਾ ਪਹਿਲਾ ਪਿਸ਼ਾਬ ਆਪਸੀ ਯਾਨੀ ਛੋਟਾ ਪਿਸ਼ਾਬ ਉਹ ਸਖਤ ਯੈਲੋ ਯਾਨੀ ਪੀਲਾ ਬਰਾਊਨ ਕਲਰ ਨਾਲ ਉਸੀ ਥੋੜ੍ਹੀ ਦੇਰ ਬਾਅਦ ਉਸਕੀ ਪਿਸ਼ਾਬ ਆਪਸੀ ਤਾਂ ਉਸਦਾ ਕਲਰ ਹਲਕਾ ਹੋ ਜਾ ਸੀ ਮੁੜ ਕੇ ਤੁਸੀਂ ਜਿਹੜਾ 2 ਦਫ਼ਾ ਉਸ ਪਿਸ਼ਾਬ ਕਰ ਚੁੱਕਾ ਉਸਕੀ ਫਿਰ 2 ਲੀਟਰ ਪਾਣੀ ਪਿਲਾਓ ਇਸੇ ਤਰ੍ਹਾਂ ਹੀ ਹਰ ਕੇ ਗੁਲਾਬ ਲੇਕਿਨ ਦੂਸਰੀ ਦਫ਼ਾ ਜਿਹੜਾ ਹਰ ਕੇ ਗੁਲਾਬ ਉਸਨੇ ਮਿਕਦਾਰ ਘੱਟ ਕਰ ਦਿਓ ਪਹਿਲੀ ਦਫ਼ਾ ਟੇਬਲ ਸਪੂਨ ਪਾਈਏ ਦੂਸਰੀ ਦਫ਼ਾ 30 ਸਪੂਨ ਪਾਓ ਫਿਰ ਉਸਕੀ ਜਿਹੜਾ 2 ਦਫ਼ਾ ਪਿਸ਼ਾਬ ਆਪਸੀ ਤੁਸੀਂ ਅੱਖਾਂ ਦਾ ਕਲਰ ਚੈੱਕ ਕਰ ਲਓ ਵਾਈਟ ਹੋ ਜਾਸੀ ਉਸਕੀ ਖੁਦ ਮਹਿਸੂਸ ਉਸ ਅੰਦਰ ਜਿਹੜੀ ਅੱਗ ਲੱਗੀ ਹੈ ਉਹ ਖਤਮ ਹੋ ਗਈ ਹੈ ਠੀਕ ਹੈ ਹੁਣ ਇਹ ਦੱਸੋ ਇਸਨੇ ਕਿਹੜਾ ਮਹਿੰਗਾ ਇਲਾਜ ਹੈ 100 ਰੁਪਏ ਨਹੀਂ ਸ਼ਰਬਤ ਦੀ ਮਜ਼ਦੂਰੀ ਆ ਜਾਣੀ ਹੈ ਤਾਰ ਕੇ ਗੁਲਾਬ ਇੱਕ 2 ਚਮਚਾ ਕਿਤਨੇ ਨਾ ਆਪਸੀ ਔਰ ਇਸਨੇ ਸਾਈਡ ਇਫੈਕਟ ਕੋਈ ਯਾਨੀ ਕੋਈ ਨਹੀਂ ਸ਼ਰਬਤ ਦੀ ਮਜ਼ਦੂਰੀ ਨੇ ਕਿਹਾ ਸਾਈਡ ਇਫੈਕਟ ਹਰ ਜਗ੍ਹਾ ਲੱਭ ਰਹੀ ਹੈ ਹਾਂ ਹਰ ਕੇ ਗੁਲਾਬ ਹਰ ਬੰਦੇ ਕੀ ਇਜਾਜ਼ਤ ਨਹੀਂ ਪੀਣੇ ਨੇ ਕਿਉਂਕਿ ਜਿਹਨਾਂ ਦੀ ਤਬੀਅਤ ਠੰਡੀ ਹੈ ਉਹਨਾਂ ਕੀ ਨਮੂਨੀਆਂ ਹੋ ਸਕਣਾ ਉਹਨਾਂ ਕੀ ਫਲਜ ਹੋ ਸਕਣਾ ਅਗਰ ਚੇ ਗੁਲਾਬ ਨਹੀਂ ਪੱਤੀਆਂ ਨਾ ਰੱਖਿਆ ਲੇਕਿਨ ਠੰਡਾ ਬਹੁਤ ਹੈ ਲੇਕਿਨ ਜਿਹਨਾਂ ਬੰਦਿਆਂ ਕੀ ਲੂ ਲੱਗੀ ਹੈ ਗਰਮੀ ਹੋਈ ਹੈ ਉਹਨਾਂ ਕੀ ਉਸੜ ਪੈਣਾ ਪਿਆ ਉਹਨਾਂ ਕੀ ਨੀਂਦਰ ਨਹੀਂ ਗਰਮੀਆਂ 'ਚ ਪੈਣੀ ਔਰ ਡਿਪਰੈਸ਼ਨ ਹੋਇਆ ਹੈ ਉਹਨਾਂ ਵਾਸਤੇ ਇਹ ਮੁਫੀਦ ਹੈ ਲੇਕਿਨ ਫਿਰ ਵੀ ਕਿਸੇ ਮੁਸਤਨਦ ਹਕੀਮ ਕੋਲ ਵੀ ਨਾਲ ਮਸ਼ਵਰਾ ਪੁੱਛ ਲਵਣ ਉਸ ਤੋਂ ਬਾਅਦ ਹੁਣ ਇੰਗਲੈਂਡ ਵਿੱਚ ਅਗਰ ਠੰਡਾ ਮੁਲਕ ਹੈ ਇੱਥੇ ਵੀ ਹੈਪਾਟਾਈਟਿਸ ਸੀ ਹੋ ਜਾਣਾ ਉਹਨੀ ਕਿਆ ਵਜ੍ਹਾ ਤੁਸਾਂ ਕੀ ਪਤਾ ਉਸੀ ਇੱਥੇ ਬੰਦੇ ਮਰਗਨ ਗਜ਼ਾਂ ਖਾਣੇ ਨੇ ਰੋਸਟ ਮੁਰਗੇ ਤੇ ਜਿਹੜੇ ਨਾ ਖਾਣੇ ਨਾ ਲੈਂਬ ਤੇ ਹੋਰ ਪੀਜ਼ੇ ਵੀ ਪਕੌੜੇ ਵੀ ਸਮੋਸੇ ਵੀ ਲੇਕਿਨ ਪਾਣੀ ਕੋਈ ਨਹੀਂ ਪੀਣਾ ਕਿਉਂਕਿ ਪਿਆਸ ਲੱਗਣੀ ਕੋਈ ਨਹੀਂ ਸਰਦੀ ਦੀ ਵਜ੍ਹਾ ਤੋਂ ਹੁਣ ਜੇ ਸਾਹਿਬ ਤੁਸੀਂ ਖੁਰਾਕਾਂ ਮਜ਼ਬੂਤ ਖਾਓ ਤਾਂ ਪਾਣੀ ਕੋਈ ਨਾ ਪੀਓ ਤਾਂ ਤੁਸੀਂ ਹੈਪਾਟਾਈਟਿਸ ਸੀ ਹੋ ਜਾਣਾ ਕਿਉਂਕਿ ਉਹ ਤੁਸੀਂ ਕੀ ਖੁਰਾਕ ਹਜ਼ਮ ਕਰਨੇ ਵਾਸਤੇ ਪਾਣੀ ਨਹੀਂ ਮਿਕਦਾਰ ਨਹੀਂ ਲੱਭੀ ਤਾਂ ਤੁਹਾਨੂੰ ਡੀਹਾਈਡਰੇਟ ਹੋ ਗਏ ਡੀਹਾਈਡਰੇਸ਼ਨ ਦੀ ਵਜ੍ਹਾ ਤੋਂ ਹੈਪਾਟਾਈਟਿਸ ਹੋ ਜਾਣਾ ਮੈਂ ਇੱਥੇ ਯਕੀਨ ਕਰੋ ਅੱਲਾ ਕਿ ਹਜ਼ਰ ਨਾ ਜਾਣ ਕਹਾਣਾ ਮੈਂ ਇੱਥੇ ਬੰਦੇ ਕੀ ਤਾਂ ਕਿ ਅੱਖਾਂ ਪੀਲੀਆਂ ਮੈਂ ਕਿਹਾ ਤੜੀਆਂ ਅੱਖਾਂ ਪੀਲੀਆਂ ਕਿਉਂ ਨਾ ਰਾਤੀ ਸੁੱਤਾ ਕੋਣ ਮੈਂ ਕਿਹਾ ਰਾਤੀ ਨਾ ਸੋਹਣੇ ਨਾਲ ਸੁਰਖ ਹੋਣੀਆਂ ਪੀਲੀਆਂ ਨਹੀਂ ਹੋਣੀਆਂ ਤੁਸੀਂ ਪੀਲੀਆ ਹੋਏ ਹੈ ਜੋਂਡਸ ਹੋ ਗਿਆ ਤਾਂ ਹੈਪਾਟਾਈਟਿਸ ਸੀ ਹੋਣੇ ਵਾਲਾ ਮੈਂ ਉਸਕੀ 2 ਲੀਟਰ ਪਾਣੀ ਆਪਣੇ ਸਾਹਮਣੇ ਬਾਲ ਕੇ ਸ਼ਰਬਤ ਦੇ ਬਜ਼ੂਰੀ ਤਾਰ ਕੇ ਗੁਲਾਬ ਮਿਲਾ ਕੇ ਪਿਲਾਇਆ ਤੁਸੀਂ ਯਕੀਨ ਕਰੋ 2 ਘੰਟੇ ਦੇ ਅੰਦਰ ਅੰਦਰ ਉਸਦੀਆਂ ਅੱਖਾਂ ਸਫੈਦ ਹੋ ਗਈਆਂ ਤਾਂ ਇਹ ਬਿਲਕੁਲ ਸਸਤੇ ਸਸਤੇ ਇਲਾਜ ਹਨ ਲੋਕਾਂ ਕਾ ਕੀਤਾ ਹੁਣ ਦੌੜ ਕੇ ਲੱਗੀ ਹੈ ਹਰ ਬੰਦੇ ਨੇ ਦੌੜਿਆ ਕਿ ਵੱਡੇ ਤੋਂ ਵੱਡਾ ਅੰਗਰੇਜ਼ੀ ਡਾਕਟਰ ਉਸੀ ਦਾ ਤਾਂ ਵੀ ਰਾਮ ਆਪਸੀ ਠੀਕ ਹੈ ਤੁਸੀਂ ਮੁਫਤ ਨਾਲ ਇਲਾਜ ਦੱਸੋ ਮੈਂ ਦੇਖਿਆ ਅਸਾਂ ਨੇ ਗਰੀਬ ਤੋਂ ਗਰੀਬ ਬੰਦੇ ਨੇ ਐਸਾ ਕਾਲਜ ਬਣ ਗਿਆ ਕਿ ਮੈਂ ਡਾਕਟਰ ਕੋਲ ਜਾ ਸਾਂ ਖਲ ਵੀ ਲਵਾ ਸਾਂ ਤਾਂ ਭਾਵੇਂ ਆਰਾਮ ਨਾ ਆਵੇ ਲੇਕਿਨ ਮੇਰਾ ਜ਼ਹਿਨ ਸਕੂਨ ਹੋ ਜਾ ਸੀ ਉਹ ਸਾਬਕ ਕਰਿਆ ਨਾ ਪੀਰ ਹੌਲਾ ਹੋਣਾ ਉਹ ਆਪਣੀ ਅੱਛਾ ਬਣੀ ਹੈ ਮੈਂ ਤੁਹਾਨੂੰ ਇੱਕ ਮਿਸਾਲ ਦੇਣਾ ਅਸਾਂ ਨੇ ਮੀਰਪੁਰ ਮਹੱਲੇ ਦੀ ਗੱਲ ਹੈ ਇੱਕ ਮਾਈ ਔਰ ਉਹਨਾਂ ਕੀ ਸਾਰਿਆਂ ਡਾਕਟਰਾਂ ਜਵਾਬ ਦਿੱਤੇ ਤਾਂ ਕਿ ਬੱਚਣੇ ਨੇ ਚਾਂਸ ਕੋਈ ਇਹ ਗੱਲ ਹੈ 6 ਫਰਵਰੀ ਨੀ ਇਸ ਸੋਰੀ 6 ਜਨਵਰੀ ਇਸੇ ਸਾਲ ਉਹਲਾ ਕਰੋਨਾ ਸ਼ਰੋਨਾ ਪਾਕਿਸਤਾਨ 'ਚ ਨਹੀਂ ਸੀ ਆਇਆ ਮੈਂ ਉਹਨਾਂ ਨੇ ਗਿਆ ਪਹਿਲਾਂ ਤਾਂ ਬਾਤ ਹੈ ਕਿ ਮੈਂ 15 ਦਸੰਬਰ ਕੀ ਪਾਕਿਸਤਾਨ ਗਿਆ
ਹਫ਼ਤਾ ਮੀਂਹ 6 ਤਾਰੀਖ ਨੂੰ ਸਭ ਆਇਆ ਜੀ, ਉਹਨਾਂ ਨਾਲ ਇਲਾਜ ਕਿਹਨੂੰ ਕਰਨੇ ਬਾਜੀ ਨੁਸਰਤ ਨਾਲ? ਮੈਂ ਕਿਹਾ ਕਿ ਹੁਣ ਮੀਂਹ ਕਬ ਤਾਂ ਬਾਜੀ ਨੁਸਰਤ ਕੋਣ ਹੈ? ਅਸਾਂ ਨੇ ਗਵਾਂਢੀ ਤੇ ਮੈਂ ਕਿਹਾ ਜਾਓ ਪਤਾ ਕਰੋ ਉਹਨਾਂ ਨੇ ਘਰ ਕੋਈ ਮਹਿਰਮ ਹੈ ਬੰਦਾ, ਤਾਂ ਮੈਂ ਉਹਨਾਂ ਨੇ ਘਰ ਜਾ ਸਾਂ। ਤਾਂ ਉਹ ਮੇਰਾ ਭਤਰੀਆ ਉਹ ਕੁਦਰੇ ਖੇਡ ਖੁੱਡ ਚ ਲੱਗ ਗਿਆ ਜਿਸ ਕੀ ਮਿਲਾਇਆ, ਤਾਂ ਉਸ ਬਾਈਕ ਹੋਣੀ ਦੂਏ ਦਿਨ ਹੈ 7 ਤਾਰੀਖ। ਮੈਂ ਉਸ ਕੋਲ ਪੁੱਛਿਆ ਉਹ ਕਿਆ ਬਣਿਆ, ਇਹ ਜੀ ਉਹਨਾਂ ਨੇ ਘਰ ਹਰ ਲੈ ਬੰਦਾ ਹੋਣਾ ਤਾਂ ਦੱਸੋ ਚਲੋ ਗਿਆ। ਮੈਂ ਉਹਨਾਂ ਨੇ ਤਾਂ ਕਿਹਾ ਹਾਲਾਤ ਬਿਲਕੁਲ ਮਾੜੇ, ਉਹ ਪਹਿਲਾਂ ਹੀ ਮੇਰੇ ਜਾਣਨੇ ਵਾਲੇ ਸੀ, ਲੇਕਿਨ ਮੈਨੂੰ ਨਹੀਂ ਸੀ ਪਤਾ ਵੀ ਉਹ ਬਾਜੀ ਨੁਸਰਤ। ਸੋ ਯਕੀਨ ਕਰੋ 60 ਸਾਲ ਉਹਨਾਂ ਦੀ ਉਮਰ ਤਾਂ ਇੰਨੀਆਂ ਬਿਮਾਰੀ ਨਾਲ ਝੂੜ ਮੂੜ ਹੋ ਕੇ ਆਈਆਂ ਸੋਫੇ ਪਰ ਬੈਠੇ, ਤੇ ਮੈਂ ਉਹਨਾਂ ਨੇ ਜਾ ਕੇ ਆਈਆਂ ਕਦਮਾਂ 'ਚ ਬੈਠਾ ਇਸ ਤਰ੍ਹਾਂ ਕਰਕੇ, ਕਿਉਂਕਿ ਉਹਨਾਂ ਨੇ ਉੱਥੇ ਹੋਰ ਗੈਪ 'ਚ ਕੁਰਸੀ ਕੌਣ ਸੀ। ਮੈਂ ਉਹਨਾਂ ਨੇ ਨਬਜ਼ ਚੈੱਕ ਕੀਤੀ ਹੈ, ਨਬਜ਼ ਚੈੱਕ ਕਰਕੇ ਮੈਂ ਕਿਹਾ ਬਾਜੀ, ਉਹਨਾਂ ਕੋਲ ਹੌਸਲਾ ਦੇਣੇ ਵਾਸਤੇ ਮੈਂ ਕਿਹਾ ਬਾਜੀ ਤੁਹਾਂ ਕਿਤੇ ਬਿਮਾਰੀ ਕੋਈ ਨਹੀਂ, ਖਾਲੀ ਤੁਹਾਂ ਕਿ ਡਬਲ ਨਮੂਨੀਆ ਮੈਂ, ਤਾਂ ਇਹ ਤੁਹਾਂ ਕਿਸੇ ਨਾਲ ਮੱਕੀ ਨਾ ਕਾਹਵਾ ਦੇ ਸਾਂ। ਮੈਂ ਉਹਨਾਂ ਕੀ ਅੱਧਾ ਕੱਪ ਜਿਹੜਾ ਨਿੱਕਾ ਨਹੀਂ ਹੋਣਾ ਉਹ ਦਿੱਤਾ, ਤਾਂ ਕਿ ਇਸ ਨਾਲ ਲੱਗਣੇ ਨੇ ਅਸਾਲ ਯਾਨੀ ਜਲਾਬ। ਮੈਂ ਕਿਹਾ ਕਿ ਉਹਨਾਂ ਕੀ ਡਾਇਰੀਆ ਨਾ ਵਾ, ਕਿਉਂਕਿ ਪਹਿਲਾਂ ਕਮਜ਼ੋਰ ਹਨ। ਤਾਂ ਮੈਂ ਉਹਨਾਂ ਕਿਹਾ ਸੁਬਹਾ ਵੀ ਅੱਧਾ ਕੱਪ ਹੀ ਆਏ। ਮੁੜ ਕੇ ਦੂਏ ਦਿਹਾੜੇ ਮੇਰੀ ਫਲਾਈਟ ਸੀ, ਮੈਂ 2:30 ਵਜੇ ਸੁਬਹਾ ਨਿਕਲ ਆਇਆ, ਤਾਂ ਮੈਂ 8 ਵਜੇ ਉੱਥੋਂ ਏਅਰਪੋਰਟ ਤੋਂ ਫੋਨ ਕੀਤਾ ਆਪਣੀ ਭਾਬੀ ਕੀ ਜਗ੍ਹਾ ਪਤਾ ਕਰੋ ਬਾਜੀ ਨਾਲ ਹਾਲ ਹੈ। ਭਾਬੀ ਨਾਲ ਫੋਨ ਕੀਤਾ ਤਾਂ ਉਹਨਾਂ ਆਖਿਆ ਜੀ ਕਿ ਇਹਨਾਂ ਕੀ ਰਾਤੀ ਉਹ ਹੋ ਗਿਆ ਵੈ ਮੋਸ਼ਨ, ਤਾਂ ਪਹਿਲਾ ਇਫੈਕਟ ਇਹ ਹੋਇਆ ਕਿ ਇਹਨਾਂ ਦੀ ਖੰਘ ਖਤਮ ਹੋ ਗਈ ਹੈ, ਇਹਨਾਂ ਦੀ ਯਾਦਾਸ਼ ਖਤਮ ਹੋ ਗਈ ਸੀ, ਬੰਦਾ ਕੌਣ ਸਮਝਾਉਣੇ ਉਹ ਖਤਮ ਠੀਕ ਹੋ ਗਈ, ਤਾਂ ਇਹ ਜਿਹੜਾ ਵੈ ਇਹਨਾਂ ਨੇ ਇਤਮਾਦ ਬਹਾਲ ਹੋ ਗਿਆ ਕਿ ਹੁਣ ਮੈਂ ਠੀਕ ਹੋ ਜਾ ਸਾਂ। ਸਨਾ ਮੱਕੀ ਨਾ ਕਾਵਾ ਨਿੱਕਾ ਜਿਹਾ ਕੱਪ ਮੈਂ ਦਿੱਤਾ ਵੀ ਉਹਨਾਂ ਕੀ ਅਸਾਲ ਯਾਨੀ ਮੋਸ਼ਨ ਨਾ ਹੋਣ, ਲੇਕਿਨ ਉਹਨਾਂ ਕੀ ਫਿਰ ਵੀ ਹੋ ਗਏ। ਉਹਨਾਂ ਦੂਏ ਦਿਹਾੜੇ ਵੀ ਸੁਬਹਾ ਪੀ ਛੁੜਿਆ ਮੇਰੇ ਮਸ਼ਵਰੇ ਤੋਂ ਪਹਿਲਾਂ ਹੀ, ਫਿਰ ਉਹਨਾਂ ਕੀ ਇੱਕ ਦੋ ਅਸਾਲ ਹੋਏ, ਤਾਂ ਜਨਾਬ ਬਿਲਕੁਲ ਤੁਰਨਾ ਫਿਰਨਾ ਸ਼ੁਰੂ ਹੋ ਗਏ, ਹੋਰ ਕੱਖ ਵੀ ਨਹੀਂ ਦਿੱਤਾ। ਜਦਕਿ ਕਸਮ ਦੇ ਕੇ ਆਉਣਾ ਉਹਨਾਂ ਨੇ ਘਰ ਵਾਲਿਆਂ ਕਫਨ ਦਫਨ ਦਾ ਇੰਤਜ਼ਾਮ ਕਰ ਲਿਆ ਸੀ, ਕਿਉਂਕਿ ਡਾਕਟਰਾਂ ਨੇ ਲਾਜਵਾਬ ਕਰ ਛੁੜਿਆ ਸੀ। ਠੀਕ ਹੈ, ਹੁਣ ਤੁਸੀਂ ਇਹ ਦੇਖੋ ਮੈਂ ਆਪਣੀ ਜ਼ਿੰਦਗੀ ਦਾ ਪਰ ਲਾ ਕੇ ਇਹ ਇੰਟਰੋਡਿਊਸ ਕੀਤੀ ਹੈ। ਅੱਲਾ ਪਾਕ ਕਿਤਨਾ ਕਰਮ ਕੀਤਾ, 400 ਤੋਂ ਉੱਪਰ ਬੰਦੇ ਅਲਹਮਦੁਲਿਲਾ ਸੁਮਲ ਹਮਦਾ, ਜਿਸਨੇ ਚ NHS ਨੇ ਕੁਆਲੀਫਾਈਡ ਡਾਕਟਰ ਸਪੈਸ਼ਲਿਸਟ ਔਰ ਨਰਸਿਸ ਸ਼ਾਮਲ ਹਨ, ਜਿਹੜੇ ਜਿਹਨਾਂ ਦਾ ਕੋਰੋਨਾ ਪਾਜ਼ਿਟਿਵ ਤੋਂ ਨੈਗੇਟਿਵ ਹੋਇਆ ਵਾ, ਔਰ ਉਹਨਾਂ ਵੀ ਬੜੇ ਜ਼ਬਰਦਸਤ ਕਿਸਮ ਨੇ ਕਮਿੰਟਸ ਵੀ ਭੇਜੇ ਨੇ ਔਰ ਤਾਰੀਫ ਕੀਤੀ ਹੈ। ਇੱਕ ਡਾਕਟਰ ਅਸਗਰ ਸਾਹਿਬ ਹਨ ਜਿਹੜੇ ਪਾਕਿਸਤਾਨ ਤੋਂ ਰਮਯਾਰ ਖਾਨ ਨੇ ਔਰ ਇੱਥੇ ਲੰਡਨ ਹੀ ਰਹਿਣੇ ਨੇ, ਉਹਨਾਂ ਉਹ ਜਿਹੜਾ ਠੀਕ ਹੋਏ ਨੇ, ਉਹਨਾਂ ਵੀ ਮੈਸੇਜ ਭੇਜਿਆ ਵਾ ਔਰ ਉਹਨਾਂ ਆਖਿਆ ਕਿ ਡਾਕਟਰ ਨਜ਼ੀਰ NHS ਵਾਸਤੇ ਤਾੜੀਆਂ ਵਜਾਈਆਂ ਜਾਣੀਆਂ ਨੇ। ਮੈਂ ਇਹ ਸਮਝਣਾ ਕਿ ਤੇਰੇ ਵਾਸਤੇ ਤਾੜੀਆਂ ਵਜਾਈਆਂ ਜਾਣੀਆਂ ਸੀ, ਕਿ ਜਿਹੜਾ ਤੂੰ ਮੁਫ਼ਤ ਲੋਕਾਂ ਨੇ ਘਰਾਂ ਵਿੱਚ ਜਾ ਕੇ ਦਵਾਈ ਦੇ ਰਿਹਾ ਔਰ ਇਹ ਇੱਕ ਅਜ਼ੀਮ ਮਿਸ਼ਨ ਤੂੰ ਕਰ ਰਿਹਾ, ਔਰ ਨਾ ਮੈਂ ਕੋਈ ਲਾਲਚ ਹੈ, ਨਾ ਮੈਂ ਸ਼ੋਹਰਤ ਚਾਹੀਦੀ ਹੈ, ਨਾ ਮੈਂ ਪੈਸਾ ਚਾਹੀਦਾ, ਮੈਂ ਅੱਲਾਹ ਨਾਲ ਵਾਅਦਾ ਕੀਤਾ ਕਿ ਮੈਂ ਇਸ ਦਵਾਈ ਨਜ਼ਰੀਆ ਕੋਈ ਮੁਫਾਦ ਉਠਾਉਣਾ ਹੀ ਨਹੀਂ। ਮੇਰੇ ਘਰ ਅਗਰ ਕੋਈ ਤੋਹਫਾ ਲੈ ਕੇ ਆਉਣਾ ਮੈਂ ਮਨਾ ਕਰ ਦੇਣਾ। ਮੈਂ ਕਿਹਾ ਮੈਂ ਤੋਹਫੇ ਲੈਣੇ ਸ਼ੁਰੂ ਕੀਤੇ ਨਾ, ਇਸ ਨੇ ਅਸਰ ਖਤਮ ਹੋ ਜਾ ਸੀ, ਕਿਉਂਕਿ ਮੇਰੇ ਬਹੁਤ ਦਾਦੇ ਕਰਨ ਸਨ, ਉਹ ਉਹਨਾਂ ਨੇ ਆਪਣਾ ਇੱਕ ਕਿੱਦਾਂ ਸੀ ਉਹਨਾਂ ਸਨ। ਜਿਸ ਵੇਲੇ ਅਸਾਂ ਆਪਣੀ ਦਵਾਈ ਨੇ ਪੈਸੇ ਜਾਂ ਇਲਾਜ ਮਾਲਜੇ ਨੇ, ਮਤਲਬ ਮੇਰੇ ਨਾਨਾ ਜਿਹੜੇ ਨੇ ਉਹ ਖਾਲੀ ਇੱਕ ਝਾਂਬਾ ਬਣੇ ਸਨ, ਫੂਕ ਮਾਰ ਰਹੇ ਸਨ ਪੜ੍ਹ ਕੇ ਕੁਝ, ਤਾਂ ਉਹ ਹਨ ਸਨ ਬਈ ਮੇਰੇ ਜਿਹੜੇ ਕੋਈ ਵੱਡੇ ਪੀਰੋ ਮੁਰਸ਼ਦ ਸਨ ਜਿਹਨਾਂ ਮੈਂ ਇਹ ਦੱਸਿਆ ਸੀ ਜਾਂ ਉਸਤਾਦ ਸਨ, ਉਹਨਾਂ ਆਖਿਆ ਸੀ ਪੁੱਤਰ ਜਿਸ ਦਿਨ ਤੂੰ ਇਸ ਝਾਂਬੇ ਨਾਲ ਲੈਣਾ ਸ਼ੁਰੂ ਕਰ ਦਿੱਤਾ ਨਾ ਮੁਆਵਜ਼ਾ, ਤਾਂ ਜਾਂ ਤੂੰ ਜਿਸ ਨਾਲ ਇਲਾਜ ਕੀਤਾ ਉਹਨੇ ਕਰੂ ਪਾਣੀ ਵੀ ਪੀਤਾ ਨਾ, ਤਾਂ ਇਸ ਨੇ ਜੋ ਅਸਰ ਖਤਮ ਹੋ ਜਾ ਸੀਗਾ। ਉਹਨਾਂ ਸਾਰੀ ਜ਼ਿੰਦਗੀ ਕਿਸੇ ਨੇ ਜਿਸ ਨਾਲ ਇਲਾਜ ਕੀਤਾ ਨਾ ਉਹਨੇ ਕਰੂ ਪਾਣੀ ਨਹੀਂ ਪੀਤਾ। ਠੀਕ ਹੈ, ਮੈਂ ਵੀ ਇਹ ਅਜ਼ਮ ਕੀਤੇ ਹੈ। ਹਾਂ, ਮੈਂ ਉਹਨਾਂ ਇਤਨਾ ਸਟ੍ਰਿਕਟ ਨਾ, ਮਸਲਨ ਹੁਣ ਕਿਸੇ ਨੇ ਘਰ ਗਿਆ, ਮਸਲਨ ਇੱਕ ਬਜ਼ੁਰਗ ਸਨ ਬਿਮਾਰ ਸਨ, ਉਹਨਾਂ ਨੇ ਘਰ ਮੈਂ ਕੋਈ 3 ਘੰਟੇ ਗੁਜ਼ਾਰੇ, ਤਾਂ ਉਹ ਮੈਂ ਨਾਸ਼ਤੇ ਤੋਂ ਬਗੈਰ ਗਿਆ, ਉਹਨਾਂ ਦੀ ਹਾਲਤ ਬਹੁਤ ਖਰਾਬ ਸੀ, ਤਾਂ ਉਹ ਮੇਰੇ ਉਹ ਚਾਹ ਨਾ ਮੈਂ ਪੀਆਂ ਤਾਂ ਸਿਰੇ ਦਰਦ ਹੋ ਜਾਣਾ, ਤਾਂ ਵੀ ਥੋੜ੍ਹਾ ਜਿਹਾ ਇਸ ਤਰ੍ਹਾਂ ਫੀਲਿੰਗ ਹੋਈ, ਮੈਂ ਭੈਣ ਜੀ ਚਾਹ ਨਾ ਇੱਕ ਕੱਪ ਦੇ ਛੋੜੋ। ਤਾਂ ਉਹਨਾਂ ਉਹ ਡਰਨ ਨਾਲ ਆਪੂ ਨਹੀਂ ਪੁੱਛਿਆ ਕਿ ਬਈ ਉਹ ਮਰੀਜ਼ ਨੇ ਘਰੋਂ ਕੌਣ ਪੀਣਾ ਮੈਂ, ਅੱਜ ਕੱਲ੍ਹ ਖਾਸ ਤੌਰ 'ਤੇ ਜਿਹੜਾ ਕਰੋਨਾ ਨਾ ਚੱਕਰ ਹੋਇਆ, ਤਾਂ ਮੈਂ ਜਿਹੜਾ ਆਖਿਆ ਤਾਂ ਉਹਨਾਂ ਬਣਾ ਕੇ ਦਿੱਤੀ, ਨਾਲ ਹੀ ਉਹਨਾਂ ਨਾਸ਼ਤਾ ਬਣਾ ਦਿੱਤਾ। ਉਸ ਲਈ ਮੈਂ ਕਸਮ ਨਾਲ ਖਾਣਾ ਵਗੈਰਾ ਮੈਂ ਕਿਸੇ ਨੇ ਕਰੂੰ, ਖਾਣਾ ਪੀਣਾ ਵੀ ਨਾ ਪਸੰਦ ਕਰਨਾ, ਉਹ ਕਿਉਂ ਕਿ ਇਸਨੇ ਜੋ ਬਰਕਤ ਖਤਮ ਨਾ ਹੋ ਜਾਏ। ਹੁਣ ਕਈ ਬੰਦੇ ਨੂੰ ਮਿੰਨਤਾਂ ਕਰਨ, ਕੱਲ੍ਹ ਇੱਕ ਭੈਣ ਹੋਰਾਂ ਨੇ ਜੀ ਮੈਂ ਤੁਹਾਨੂੰ ਘਰ ਫੋਨ ਵੀ ਕੀਤਾ ਨੇ, ਤੁਹਾਨੂੰ ਘਰ ਮੈਂ ਗਿਫਟ ਲੈ ਕੇ ਆਪਸਾਂ। ਮੈਂ ਕਿਹਾ ਭੈਣ ਜੀ ਜੇ ਤੁਸੀਂ ਇਹ ਚਾਹੁੰਦੇ ਹੋ ਕਿ ਦੂਵੇ ਲੋਕਾਂ ਕੀ ਇਸਨੀ ਸ਼ਫਾਯਾਬੀ ਖਤਮ ਹੋ ਜਾਏ, ਤਾਂ ਫਿਰ ਤੁਸੀਂ ਜੋ ਮਰਜ਼ੀ ਕਰੋ, ਅਤੇ ਜੇ ਤੁਸੀਂ ਚਾਹੁੰਦੇ ਹੋ ਇਸਨੇ ਸ਼ਫਾਯਾਬੀ ਰਵੇ ਨਾ ਜੀ, ਅਸਾਂ ਖੁਸ਼ੀ ਨਾਲ ਦੇ ਰਿਹਾ। ਮੈਂ ਕਿਹਾ ਤੁਸੀਂ ਅੱਜ ਵੀ ਖੁਸ਼ੀ ਨਾਲ ਦੱਸੋ ਨਾ, ਤਾਂ ਮੇਰੇ ਦਿਲਾਂ 'ਚ ਖੁਆਇਸ਼ ਆਜ ਸੀ ਹਰ ਕੋਈ ਵੀ ਖੁਸ਼ੀ ਨਾਲ ਦਿਆ, ਤਾਂ ਫਿਰ ਮੈਂ ਉਹ ਬੰਦਿਆਂ ਕਿ ਉਹ ਤੋਹਫੇ ਆਪਾਂ ਤੋਲਣਾ ਸ਼ੁਰੂ ਕਰ ਸਾਂ। ਮਤਲਬ ਇੱਕ ਬੰਦਾ 50 ਪਾਉਂਡ ਨਾਲ ਤੋਹਫਾ ਦੇ ਗਿਆ ਨਾ, ਤਾਂ ਮੈਂ ਅਕਸਾਂ ਦੂਵੇ ਅਗਰ 25 ਨੇ ਦਿੱਤਾ, ਮੈਂ ਅਕਸਾਂ ਦੇਖੋ ਕੱਢੇ ਕਮੀਨੇ ਭੈਣ ਜ਼ਿੰਦਗੀ ਬਚ ਗਈ ਹੈ, ਤਾਂ 25 ਪਾਉਂਡ ਨਾਲ ਬਟਰ ਖਾ ਛੁੜਿਆ। ਤਾਂ ਮੈਂ ਕਿਹਾ ਗੱਲ ਇਹ ਆ ਕਿ ਦੇਖੋ ਇਸਨੇ ਪਰ ਨਬੀ ਸਲਮ ਨੇ ਮੋਹਰ ਹੈ, ਲੇਕਿਨ ਮੈਂ ਲੋਕਾਂ ਨੂੰ ਮਿਸਾਲ ਇਹ ਦੇਣਾ ਕਿ ਨਬੀ ਸੱਲੱਲਾਹੁ ਅਲੈਹਿ ਵਸੱਲਮ ਦੀ ਦਵਾਈ ਇੱਕ ਹੱਥ ਹੈ, ਤਾਂ ਮੇਰੀ ਨੀਅਤ ਦੂਆ ਹੱਥ ਹੈ, ਤਾੜੀ ਦੋਵਾਂ ਹੱਥਾਂ ਨਾਲ ਵੱਜਣੀ ਹੈ। ਇਹ ਹੱਥ ਮਜ਼ਬੂਤ ਹੈ, ਇਸਨੇ 'ਚ ਕੋਈ ਸ਼ੱਕ ਨਹੀਂ ਜਿਹੜਾ ਨਬੀ ਸੱਲੱਲਾਹੁ ਅਲੈਹਿ ਵਸੱਲਮ ਨਾਲ
यानी फरमान है, लेकिन जिसल मेरी नीयत खराब हो जैसी तो यह हथ कमजोर हो जैसी या यह जीरो हो जैसी तो एक हथ नहीं बजनी, तारी दो बजनी है। तो लिहाजा मैं अपना ही हथ मजबूत करने की कोशिश कर रहा कि एक दुकानदार असने महल दुकान है, मैं दुकान आना लगा बहुत बड़ा अलहमदुल्ला उन्होंने स्टोर है फारूक साहब एबटाबाद ने, वो मरने मरने बचे उन्होंने इंटरव्यू असने जेके न्यूज़ उपर मौजूद है, उन्होंने आख्या जी कि मैं खुदकुशी कर लगा सा, तो मैं कुछ दस्या कि डॉक्टर नज़ीर नाल राबता कर, तो यानी मैं इतना खौफजदा हो गया सा क्योंकि कोरोना वायरस खौफ बहुत पैदा कर देना, इस वक्त पूरी दुनिया खौफ और आसनी कैफियत है, ठीक है, लेकिन अलहमदुल्ला मेरे जितने जानने वाले उन्होंने अंदर कोई खौफ और आसनी कैफियत नहीं, वो इस वास्ते कि एहतियात वो कर रहे हैं, खौफ रास्ते मतलब नहीं कि अस हूँ दुआ सलाम शुरू कर दिए हूँ तो समय आयो मैं हाथ को मिलाया वै, एहतियात पूरी अस NHS ने पूरी गाइडलाइन पर पूरी दुनिया ने हुकूमत नहीं जी गाइडलाइन पर चलना है, लेकिन हुकूमत खौफ और आस नहीं कर सकनियाँ, लेकिन अलहमदुल्ला मेरे इतने स्कूल ने मुतल मैं सुन के पहला भी पाया कि 2500 स्टूडेंट 500 स्टाफ ये हो गए 3000, अगर हर एक ने मुतलकीन 5 हो मसलन एक बच्चा वै उसने दो माँ प्यो दो और भैन भरा 5 तो हो गए, अल्लाह पाक ने फजल करम नाल मेरे किस स्टाफ किस स्टूडेंट ने कोई मिसहैप नहीं होया सिवाय एक बंदा मिनी कैब ड्राइवर से उसना वालद फोत होया या एक और असानी स्टाफ मैंबर है उसने कोई दूर दराज एक भरा तो दो भनुए रहने सन वो फोत होए, हालांकि मैं उसका आख्या तू उन्होंने दवाई बचा लेकिन वो नहीं बचा सके, लेकिन वो असने डायरैक्ट इन्फ्लुएंस विच नहीं सन, ठीक है, अलहमदुल्ला सुम अलहमदुल्ला 15000 बंदा मिठी नींद सो रहा कोई होर आस को नहीं क्योंकि मैं उन्होंने की सलामकी देती है कि तुम उंज भी इन्होंने दिनों हफ्ते जी कप पीने रवो, तो जे बीमारी हो जाए फिर मेरे डायरेक्ट रबता करे, लेकिन अलहमदुल्ला कोई मेरे ख्याल दो असने स्टाफ मैंबर सन सॉरी उन्होंने की होया वा करोना वायरस एक कहने तो घर मौजूद सी उसकी मैं पी उस पीती ठीक हो गया, दूसरा जोड़ा वो मेरे घर आया लेने वास्ते उसकी मैं अपने घर बिठा के पिलाया दो कप पीने साथ उसने खंघ अलहमदुल्ला तकरीबन 50% ठीक हो गई, मुसलसल खंघ रहा सी करू जाकर उस दो घंटे बाद फोन किया जी कि मैं बिल्कुल ठीक हो गया जो घर जो स्टीम भी ली फोरी मैं सोचा माहिर ने वाकया नहीं सुनाया कि वो 10 मिनटा बाद उन्होंने रंग भी पीले तो गुलाबी हो गया और अद्धे घंटे बाद उठ के टोल्ट गए, यानी कि तुम ये देखो ये मैं ये समझना कि एक मौजजाती किस्म इसने जसर है क्योंकि केड़ी हस्ती नहीं इसने पर मोर है ये तो कौन फिर नाल ये है मैं सोच पहला मैं पाया कि देने वाले ने नीयत कि एक बंदे अपना जान माल इज्जत सब कुछ दाव पर लाई है कि हजूर सल्लल्लाहु अलैहि वसल्लम ने जी दवाई है ये इंट्रोड्यूस हो जाए और इंसानियत नहीं फलाह हो जाए, मैं क्या हाँ मैं लगा एक दुआ करना कि या अल्लाह 150 बंदा कम से कम मेरे थ्रू ठीक हो जाए, अल्लाह पाक ना कर्म होया है कि हूँ 150 ने बजाय 400 दो ऊपर बंदा कन्फर्म ठीक हो गया है और हजारा बंदे उन जेड़े जिन्होंने मी पता ही को नहीं जिन्हें कि इंटरनेट ने थ्रू या मेरी वीडियो वायरल हुई मैं उन्होंने मैसेज भेजे ना अगे पिछे बिल्कुल उन्हें की फायदा होया है, फिर जो 15000 मेरे मुतलकीन जिन्हें की कोरोना वायरस होए नहीं क्योंकि उन्होंने मैं पहले ही प्रोवाइड की थी, क्योंकि बंद यह भी सवाल पूछ रहे हैं कि जी असा पहला बिल्कुल पी सकने क्योंकि ये दवाई नहीं और नॉन प्रेस्क्राइब्ड हर्बल टी है, लेकिन मैं सोच फिर आखिरी बार आखसा कि टोनिक है लेकिन एहतियात जरूरी है, फिर भी किसी मुस्तनद हकीम को अपने इलाके जरूर एडवाइस लवो और इसकी एक्सेसिव बहुत ज्यादा यूज ना करो, मुश्किल नाल बाया कि सर्दियों हफ्ते च एक कप गर्मियों च दो हफ्तियाँ या महीने च एक कप इस्तेमाल करो तो ज्यादा मुनासिब है, उसने च भी जेडे गर्मी आले पेट ने अमराज आले जिगर ने अमराज गुरदे ने अमराज वो इसकी मेरे मशवरे तो बगैर या किसी हकीम ने मशवरे तो बगैर इस्तेमाल ना कर, ठीक है जनाब, जजाकला जी बहुत शुक्रिया जी, बड़ी मेहरबानी डॉक्टर साहब, ये नाजरीन असा बड़ी तफसीली डॉक्टर साहब ने गुफ्तगु सुनी है और बिल्कुल सना मक्की ने हवाले नाल इन्हां दस्सिया कि होर भी काफ़ी बीमारियों वास्ते बेहतर है, लेकिन स्पेशली अजकल क्योंकि कोरोना वायरस ने बहुत ज़्यादा खौफ फैलिया पूरी कम्यूनिटी विच सारी तकरीबन इंसानियत पूरी दुनिया विच और ये तुसां इस्तेमाल करो डॉक्टर साहब ने जिस तरह दस्सिया तरीकाकार इसने मुताबिक अगर इसकी इस्तेमाल कर सो तो इंशाअल्लाह अल्लाह ने फजल नाल तुसां की बिल्कुल उसी है और नाल स्टीम भी लैनी और एक वा कि ना है सना मक्की ना और नाल स्टीम किन्नी है अच्छा, और स्टीम ना तरीका कर बात जी स्टीम ना तरीका भी डॉक्टर साहब दसो तुसा कोई आधा पौना लीटर पानी उबालो जी उबाल के बिस्तरे पर चौकड़ी मार के अपने कोल भांडा रखो भांडा थोड़ा खुला होना चाहिए जिन्हें स्टीम निकला है
ਤਾਂ ਅਪਰ ਕੰਬਲ ਇਸ ਤਰ੍ਹਾਂ ਉੜੋ ਕਿ ਉਹ ਭਾਂਡਾ ਦਾ ਕੰਬਲ ਪੂਰਾ ਕਵਰ ਹੋ ਜਾਏ, ਯਾਨੀ ਕੋਈ ਸਟੀਮ ਬਾਹਰ ਨਾ ਜਾਏ। ਤਿੰਨ ਮਿੰਟ ਦੇ ਅੰਦਰ ਅੰਦਰ ਤੁਹਾਨੂੰ ਸ਼ਦੀਦ ਪਸੀਨਾ ਆਉਣਾ ਸ਼ੁਰੂ ਹੋ ਜਾਸੀ, ਲੇਕਿਨ ਤੁਹਾਨੂੰ ਘਬਰਾਹਟ ਨਹੀਂ ਆਉਣਗੀ। ਤਾਂ 20 ਮਿੰਟ ਲਵੋ ਪਸੀਨਾ, ਉਸ ਤੋਂ ਬਾਅਦ ਤੌਲੀਏ ਨਾਲ ਮੂੰਹ ਛੂੰਹ ਪੋਂਛ ਕੇ ਫਿਰ ਕੰਬਲ ਹਟਾ ਦਿਓ। ਤਾਂ ਜੇ ਤੁਸੀਂ ਆਈਸੋਲੇਸ਼ਨ 'ਚ ਹੋ ਤਾਂ ਕਮਰੇ 'ਚ ਰਹੋ, ਅਗਰ ਫਰਜ਼ ਕੀਤਾ ਤੁਹਾਨੂੰ ਕਿਸੇ ਹੋਰ ਬਿਮਾਰੀ 'ਚ ਲੈ ਰਹੇ ਹੋ ਜਿਸ 'ਚ ਆਈਸੋਲੇਸ਼ਨ ਕੋਈ, ਫਿਰ ਵੀ ਤੁਹਾਨੂੰ ਘੰਟਾ ਇੱਕ ਉਸ ਕਮਰੇ 'ਚ ਰਹੋ, ਲੇਕਿਨ ਆਈਸੋਲੇਸ਼ਨ ਵਾਲੇ ਨੇ ਜਿਹੜੇ ਉਹ ਆਪਣਾ ਆਈਸੋਲੇਸ਼ਨ ਦਾ ਪ੍ਰੋਸੀਜਰ ਪੂਰਾ ਕਰਨ। ਬਿਲਕੁਲ ਜੀ, ਬੜੀ ਮਿਹਰਬਾਨੀ ਡਾਕਟਰ ਸਾਹਿਬ, ਬੜੀ ਤਫਸੀਲੀ ਤੁਸੀਂ ਗੁਫਤਗੂ ਕੀਤੀ ਹੈ ਔਰ ਸਾਨੂੰ ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਸਾਨੂੰ ਟਾਈਮ ਦਿੱਤਾ ਹੈ। ਔਰ ਨਾਜ਼ਰੀਨ, ਸਾਨੂੰ ਡਾਕਟਰ ਸਾਹਿਬ ਨਾਲ ਸਾਨੂੰ ਨੰਬਰ ਵੀ ਸਕਰੀਨ ਉੱਪਰ ਤੱਕੀ ਦਾ ਸੀ, ਔਰ ਮਜ਼ੀਦ ਅਗਰ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਇਹਨਾਂ ਨੇ ਤੁਹਾਨੂੰ ਨੰਬਰ ਉੱਪਰ ਤੁਹਾਨੂੰ ਰਾਬਤਾ ਕਰ ਸਕਦੇ ਹੋ। ਔਰ ਇਹ ਲੰਡਨ 'ਚ ਇਸ ਟਾਈਮ ਮੌਜੂਦ ਨੇ, ਲੇਕਿਨ ਇਹਨਾਂ ਨੇ ਦਵਾਈ ਅਵੇਲੇਬਲ ਯਾਨੀ ਦੁਨੀਆ ਨੇ ਕਿਸੇ ਕੋਨੇ 'ਚ ਸਨਾਹ ਮੱਕੀ ਨੋਰਮਲ ਪੱਤੇ ਨੂੰ, ਠੀਕ ਹੈ ਜੀ, ਇਸ ਤੋਂ ਕਿਸੇ ਜਗ੍ਹਾ ਆਪਾਂ ਸਾਰੀ ਨਹੀਂ ਦੁਕਾਨ ਪੁਰ ਕੇ ਨਹੀਂ ਸਕਦੇ ਹੋ। ਔਰ ਇਹਨਾਂ ਨੇ ਦਾਇਆਤ ਨੇ ਮੁਤਾਬਕ ਸਾਨੂੰ ਇਸਤੇਮਾਲ ਕਰੋ ਤਾਂ ਇਨਸ਼ਾਅੱਲਾ ਅਸਾਂ ਕੀ ਮਿਲਸੀ ਹੈ ਸ਼ਿਫਾ, ਔਰ ਅੱਲਾਹ ਤਾਲਾ ਸ਼ਿਫਾ ਦੇਣ ਵਾਲਾ ਹੈ। ਤਾਂ ਠੀਕ ਹੈ, ਫਿਰ ਇਨਸ਼ਾਅੱਲਾ ਤੁਸੀਂ ਨੈਕਸਟ ਟਾਈਮ ਕਿਸੇ ਹੋਰ ਆਪਣੇ ਵੀਡੀਓ ਨਾਲ ਹਾਜ਼ਰ ਹੋ ਸਾਂ। ਤਾਂ ਮੀਆਂ ਮੁਮਤਾਜ਼ ਕੀ ਸੁਣਦੇ ਹੋ, ਇਜਾਜ਼ਤ, ਅੱਲਾਹ ਸੁਣਨ ਵਾਲਾ ਹੈ।